हाँ जी, वंस अगेन वेलकम है शब्दा। आज की मीटिंग आपां स्टार्ट करते हैं। आज की मीटिंग च जिहड़ा अपना टॉपिक है वो रहेगा कि आपां फर्स्ट ऑफ ऑल आपां किसी ना कॉन्टैक्टिंग किवें करनी आ। देखो, ये बिजनेस की है कि सब तो पहला जिहड़ा जिस आपां बिजनेस या नेटवर्किंग आ, नेटवर्क यानी आपां नेटवर्क जाल किदां बनाना है, लोगों का क्रिएट किदां करना है, आपां एक अपना बहुत वड्डा नेटवर्क बनाना है। तो हर एक दे तुसीं देखो, कई बार आपां बिजनेस स्टार्ट करते हैं ना, बहुत सारे लोग कहते हैं साडे लिंक ही नहीं हैगे, साढ़े तो बस लिंक ही थोड़े जे आ। एक गल इतने मैं क्लीयर दसदा, लिंक सब दे उन्ने ही हुंदे ने, उन्ने की फ्रेंड्स हुंदे ने, उन्ने की रिलेटिव हुंदे ने, उन्ने की नेबर हुंदे ने। बट जेड़े जिन्होंने ग्रो करना है, आपा बिजनेस कॉन्टैक्टिंग कहना मतलब अननोन, कभी भी देखो तुसीं इत्थे जिन्ने भी सारा ग्रुप आ, जस्ट मेरा एक रिलेटिव है, बाकी सारे मेरे अननोन ने, है ना। हमेशा जिहड़ा बिजनेस अपना अननोन परसन ते ही बिल्ड होगा, जिहड़े अपने रिलेटिव फ्रेंड्स जस्ट एज ए कस्टमर स्टार्ट करदे, बहुत रेयर चांसेस हुंदे उन्हां चो बिजनेस दा, ते जिहड़ा स्ट्रेंजर नाल ही अपना बिजनेस बिल्ड हुंदा है ना। आपां लेडीज आ, आपां गल करन चे मास्टर आ, है ना। आपां किद्दां कॉन्टैक्टिंग कर सकदे, वैसे भी आपां नॉर्मल किते भी आने जाने, कोमल जिहदे बारे आपां गल करांगे, कोमल मास्टर आ। मैं खुद कोमल दी है ना कॉन्टैक्टिंग तो हैरान रह जानी आ। कोमल नु बहुत ही वधिया स्किल है कि कोमल जा कॉन्फिडेंस लेवल बहुत कमाल है। कोमल दी लग्यो अगर कोई चला जावे, कोमल हर एक ना गल कर दी है। कोमल फर्स्ट नंबर ते अपन नु कॉन्टैक्टिंग स्किल दसेगी, है ना, थोड़ा इस ते कि वो किदा किसी ना गल कर दी है। सेकंड नंबर ते कोमल रिटेलिंग टिप्स दसेगी भी वो किदा प्रोडक्ट नु रिटेल कर दी है, बिकॉज रिटेलिंग पावर भी दो जिहड़े मैं टॉपिक कोमल नु दित्ते हैं दोनों विच ही कोमल बेस्ट आ, बिकॉज एज ए अपलाइन, है ना, मैनू पता है, आपां नू हमेशा पता हुंदा अपनी केड़ी डाउनलाइन केड़े काम च एक्सपर्ट हुंदी है ना। इसलिए हाँ जी कोमल, ओवर टू, तुसी स्टार्ट कर सकते हो अपना। हाँ जी, सत श्री अकाल जी सारे नूं। सब मैनू जानते हैं, सब नूं पता है, क्योंकि देखो अपने जेडे सीनियर ने, अपने जेडे अपलाइन ने, अपने जेडे गुरु ने, है ना, वो जो अपने बारे स्टार्टिंग तो आपां नूं इनवाइट करदे ने स्टेज ते, वो इंसान पागा वाला हुंदा जेड़ा स्टेज ते परफॉर्म करता है। क्योंकि परफॉर्म करने लिए आपां पहले प्रिपरेशन करते हैं कि आपां किदां दा परफॉर्म करना है ना। बहुत ही मतलब कह सकते हैं एक थोड़ी साइलेंट मोड वाली लाइफ दे विच मैं बात चाहिए। मैं बहुत बोलन वाली लाइफ दे विच सीगी, है ना, ते मैं दसना चाहूंगी कि मैं किस तरीके नाले बिजनेस दे विच आके कॉन्टैक्ट ते रिटेलिंग नू आपदे एक शार्प बनाया। जिवें आपां पेंसिल नू शार्प करदे आ ना, पेंसिल नू शार्पनर करदे आ फिर ओह वर्क करना शुरू करदी है। इस तरीके नाल आपां अपने आप नू शार्पनर नाल शार्प करना ते फिर आपां इस बिजनेस दी स्किल पावर नू अपने अंदर लैके आना है। फिर आपां अगे इस बिजनेस नू दसना है कि कीवें। फर्स्ट ऑफ ऑल मैं दोबारा तो शशि कॉल करना चाहूंगी सारिआं नू, मैं दसना चाहूंगी तुहानू कॉन्टैक्टिंग किदां करनी है ते क्यों जरूरी है। देखो आपां सब तो पहला कॉन्टैक्टिंग दे विच सब तो पहला अपनी फैमिली नू, फ्रेंड्स नू, नेबर्स नू कहने आ कॉन्टैक्टिंग लई। लेकिन मेरा कहना है कि अजकल दे टाइम च उहनां नू कहण दी लोड़ नहीं, ज्यादा क्लोज फ्रेंड्स नू कहण दी लोड़ नहीं, क्योंकि उह सिर्फ आपां नू वॉच करते हैं कि की कर रहे हैं ते किस लेवल ते है ते किन्नी इहदी इनकम आ रही है। इहो जिहे बहुत लोग ने जिहड़े मेरे नाल मैनू देख के ज्वाइन होए ने, है ना। ते मेरी सब तो ज्यादा स्ट्रेंजर ते टीम है। स्ट्रेंजर ते मेरा वर्क क्यों है, मेरी कॉन्टैक्टिंग क्यों स्ट्रेंजर ते ज्यादा हैगी है, मैं दसना चाहवांगी कि जिस टाइम मैं इस बिजनेस शुरू किया सी, मैं आपके किसी भी रिलेटिव तो यह बिजनेस शुरू नहीं किया सी। दलजीत दीदी मेरे नाल पहले दिनों हैगे ने, मैं उन्होंने गल की सी जेड़े मैं स्ट्रेंजर नाल जस्ट गल करके उन्होंने कॉन्टैक्ट लैंदी हुंदी सी। मेरा बड़ा दिल करदा सी कि मैनू लोग पहचानन, मेरा आपका एक नाम होवे, है ना, एक अलग तो मैनू लोग जानन। वो किवें हो सकता है, आपां ने हर एक नाल गल करनी है। मैं तुहानू एग्जाम्पल दसांगी कि मैं पूरे 7 दिन लई माउंट आबू गई हाँ, ठीक है, पूरे 7 दिन मैं माउंट आबू लगाए ने। अज दे दिन ही मैं गई सी, अज दे दिन ही मैं वापिस आई हाँ। मैं उत्थे कॉन्टैक्टिंग किवें कीती, मैं जेडे मेरे नाल ट्रेन दे विच सीगे उन्हां नाल हाय हैलो कीती, उन्हां दा कॉन्टैक्ट शेयर कीता, उन्हां नू दस्सिया कि मैं वर्ल्ड दे बेस्ट प्रोडक्ट प्रमोट करदी हाँ, उन्होंने रिजल्ट ने, उन्होंने मैं कुछ स्क्रीनशॉट रखती हूँ आपके फोन च। आपका परसनल पेज, खुद के परसनल फेस का रखो तुम, क्योंकि ना हर एक इंसान आपां नू वॉच कर रहा है, आपां नू देख रहा, तुसी आपका देखो। मैं उस स्क्रीनशॉट दे सब तो पहला फोटो आपकी दिखाई, किदा लगता तुहानू, की फर्क पिया होना। बहुत ही ज्यादा फर्क पिया कि मैं उन्होंने कॉन्टैक्ट शेयर किया, प्रोडक्ट प्रोडक्ट मैं नहीं दिखाया उन्होंने, मैं कहा कि मैं तुहानू मिलूंगी।
ਫਿਜ਼ੀਕਲੀ ਜਾਂ ਡਿਜੀਟਲ ਆਪਾਂ ਉਹਨਾਂ ਨਾਲ ਗੱਲ ਕਰਨੀ ਹੈ, ਉਹਨਾਂ ਨਾਲ ਕੰਟੈਕਟ ਕਿੱਦਾਂ ਕਰਨਾ ਹੈ, ਉਹਨਾਂ ਦੇ ਨੰਬਰ ਸ਼ੇਅਰ ਕਰੋ ਤੇ ਦੱਸੋ ਕਿ ਮੈਂ ਬੈਸਟ ਪ੍ਰੋਡਕਟ ਯੂਜ਼ ਕਰਦੀ ਹਾਂ। ਆਪਾਂ ਕਹਿ ਸਕਦੇ ਹਾਂ ਕਿ ਆਪਾਂ ਡਾਕਟਰ ਹੈਗੇ ਹਾਂ, ਕਿਉਂ ਕੰਪਨੀ ਆਪਾਂ ਨੂੰ ਖੁਦ ਪ੍ਰੋਵਾਈਡ ਕਰ ਰਹੀ ਹੈ ਨਿਊਟ੍ਰੀਸ਼ਨ ਦਾ ਸਰਟੀਫਿਕੇਟ, ਬਿਊਟੀ ਦਾ ਸਰਟੀਫਿਕੇਟ। ਤੁਸੀਂ ਵੀ ਇਸ ਲੈਵਲ ਤੇ ਆ ਸਕਦੇ ਹੋ, ਇਨੀ ਕੋਈ ਤੁਹਾਡੀ ਜੁਆਇਨਿੰਗ ਚਾਰਜਸ ਨਹੀਂ ਹੈਗੇ ਇਹਦੇ। ਜਸਟ ਤੁਸੀਂ ਜਿਹੜਾ ਵਰਲਡ ਕਲਾਸ ਪ੍ਰੋਡਕਟ ਯੂਜ਼ ਕਰਨਾ ਚਾਹੁੰਦੇ ਨਾ, ਕੁਆਲਿਟੀ ਪ੍ਰੋਡਕਟ, ਉਹਨਾਂ ਨਾਲ ਤੁਸੀਂ ਗੱਲ ਕਰੋ, ਹੈ ਨਾ, ਉਹਨਾਂ ਨਾਲ ਤੁਸੀਂ ਕੰਟੈਕਟ ਕਰੋ, ਹਰ ਇੱਕ ਨਾਲ ਗੱਲ ਕਰ ਸਕਦੇ। ਐਮਾਜੋਨ ਤੋਂ ਵੀ ਤੁਸੀਂ ਪ੍ਰੋਡਕਟ ਪ੍ਰਮੋਟ ਕਰ ਰਹੇ ਹੋ, ਯੂਜ਼ ਕਰ ਰਹੇ ਹੋ, ਉੱਥੋਂ ਹੋਰਾਂ ਨੂੰ ਵੀ ਪ੍ਰਮੋਟ ਕਰ ਰਹੇ ਹੋ, ਤੁਸੀਂ ਉਸ ਸਾਈਟ ਤੋਂ ਲਓ, ਉੱਥੋਂ ਆਪਾਂ ਨੂੰ ਕੀ ਮਿਲ ਰਿਹਾ। ਉਹਨਾਂ ਨੂੰ ਦੱਸੋ ਕਿ ਵਰਲਡ ਕਲਾਸ ਪ੍ਰੋਡਕਟ ਆਪਣੇ ਕੋਲ ਹੈਗੇ ਨੇ, ਉਹ ਅਸੀਂ ਕੰਟੈਕਟਿੰਗ ਦੇ ਬਾਅਦ ਦੱਸਾਂਗੇ। ਜਸਟ ਇੱਕ ਵਾਰੀ ਓਨਲੀ ਉਹਨਾਂ ਤੋਂ ਨੰਬਰ ਲਓ। ਮੇਰੇ ਕੋਲ ਮਹਾਰਾਸ਼ਟਰ ਦਾ ਨੰਬਰ ਆਇਆ ਕੰਟੈਕਟ, ਮਤਲਬ ਉੜੀਸਾ ਦਾ ਆਇਆ ਮੇਰੇ ਕੋਲ ਨੰਬਰ। ਖੁਦ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੀ ਹਾਂ ਕਿ ਮੈਂ ਇਸ ਬਿਜ਼ਨਸ ਦੇ ਵਿੱਚ ਹੈਗੀ ਹਾਂ, ਹੈ ਨਾ। ਇੰਨੀ ਅੱਛੀ ਮੈਂ ਉੱਥੋਂ ਐਨਰਜੀ ਲੈ ਕੇ ਆਈ। ਉੱਥੇ ਉਹਨਾਂ ਨੇ ਜਿਹੜੀ ਉੱਥੇ ਦੱਸਿਆ ਨਾ, ਮੈਂ ਵੀਡੀਓ ਪਾਊਂਗੀ ਗਰੁੱਪ ਦੇ ਵਿੱਚ, ਉਹਨਾਂ ਨੇ ਦੱਸਿਆ ਬਿਲ ਗੇਟਸ ਇੱਕ ਬਹੁਤ ਅੱਛੇ ਪਰਫੋਰਮਰ ਨੇ, ਇੱਕ ਬਹੁਤ ਅੱਛੇ ਰਿਟੇਲਰ ਨੇ। ਤੁਸੀਂ ਇਹ ਸੋਚੋ ਉਹਨਾਂ ਨੇ ਦੱਸਿਆ, ਕਿੰਨੀ ਖੁਸ਼ੀ ਹੁੰਦੀ ਹੈ। ਇੰਨੇ ਅੱਛੇ ਤੀਰਥ ਜਗ੍ਹਾ ਤੇ ਮੈਂ ਗਈ ਹਾਂ, ਮਾਊਂਟ ਆਬੂ, ਉੱਥੇ ਉਹਨਾਂ ਨੇ ਆਪਣੇ ਬਿਲ ਗੇਟਸ ਦਾ ਨਾਮ ਲਿਆ। ਆਪਾਂ ਉਹਨਾਂ ਦੀ ਸੰਗਤ ਦੇ ਵਿੱਚ ਹੀ ਇੱਥੋਂ ਸਿੱਖ ਰਹੇ ਹਾਂ ਕਿੱਦਾਂ ਪੋਜ਼ਿਟਿਵ ਗੱਲ ਕਰਨੀ ਹੈ, ਕਿੱਦਾਂ ਪੋਜ਼ਿਟਿਵ ਮਾਈਂਡ ਰੱਖਣਾ ਹੈ। ਸਿਰਫ ਤੁਸੀਂ ਸਾਈਡ ਤੇ ਰੱਖ ਦੇਣਾ, ਜਦੋਂ ਤੁਹਾਡਾ ਜਿਹੜਾ ਆਪਣੇ ਬੋਡੀ ਦਾ, ਆਪਣੇ ਮਨ ਦਾ, ਆਪਣੀ ਇੱਕ ਸਰੀਰ ਦਾ ਜਿਹੜਾ ਮਾਲਿਕ ਹੈ, ਆਪਣਾ ਮਨ ਹੈ, ਆਪਣੇ ਮਨ ਨੂੰ ਆਪਾਂ ਇੱਧਰ ਉੱਧਰ ਨਹੀਂ ਲੈ ਕੇ ਜਾਣਾ। ਆਪਾਂ ਨੂੰ ਦੇਖੋ, ਆਪਾਂ ਨੂੰ ਪਤਾ ਹੈ ਕਿ ਆਪਾਂ ਅਗਰ ਵੇਟ ਲੋਸ ਦਾ ਲੈ ਰਹੇ ਹਾਂ ਤਾਂ ਆਪਾਂ ਨੂੰ ਆਪਣੀ ਮਤਲਬ ਬਰਨ ਕਰਨ ਲਈ, ਆਪਾਂ ਨੂੰ ਬੋਡੀ ਦੇ ਵਿੱਚ ਅਗਰ ਬਰਨ ਕਰਨ ਲਈ ਆਪਾਂ ਨੂੰ ਰਸਗੁੱਲਾ, ਗੁਲਾਬ ਜਾਮੁਨ ਨਹੀਂ ਖਾਣੇ, ਲੇਕਿਨ ਦੇਖੋ ਰਕਸ਼ਾ ਬੰਧਨ ਦੇ ਵਿੱਚ ਸਾਰੇ ਖਾਣਗੇ, ਹੈ ਨਾ। ਆਪਾਂ ਆਪਣੇ ਮਨ ਨੂੰ ਕੰਟਰੋਲ ਕਰਨਾ ਨਹੀਂ ਸਿੱਖਿਆ। ਆਪਣੇ ਮਨ ਨੂੰ ਜਦੋਂ ਆਪਾਂ ਕੰਟਰੋਲ ਕਰਨਾ ਸਿੱਖ ਲਿਆ ਨਾ, ਆਪਾਂ ਨੂੰ ਹੋਏਗਾ ਕਿ ਆਪਾਂ ਵੇਟ ਲੋਸ ਲਿਆ ਨਾ, ਉੱਥੇ ਵੀ ਤਾਂ ਆਪਾਂ ਪੈਸਾ ਲਗਾਇਆ, ਕਿਉਂ ਲਗਾਇਆ। ਉਹ ਆਪਾਂ ਨੂੰ ਕਿਉਂ ਦੱਸ ਰਹੇ ਨੇ ਇਹਦੇ ਬਾਰੇ ਕਿ ਆਪਣੀ ਬੋਡੀ ਦੇ ਵਿੱਚ ਪ੍ਰੋਬਲਮਸ ਕ੍ਰੀਏਟ ਨਾ ਹੋਣ। ਹਾਰਟ ਪ੍ਰੋਬਲਮ, ਸ਼ੂਗਰ ਪ੍ਰੋਬਲਮ, ਇਹ ਕਿਉਂ ਆ ਰਹੀਆਂ ਨੇ? ਹੈਲਥ ਜ਼ਿਆਦਾ ਆਪਣੀ ਆਪਾਂ ਮੋਟਾਪੇ ਤੇ ਸ਼ਿਕਾਰ ਹੋ ਰਿਹਾ ਇਸ ਕਰਕੇ ਆ ਰਹੀ ਹੈ। ਇਸ ਕਰਕੇ ਜਿੱਦਾਂ ਤੁਹਾਨੂੰ ਲੱਗਦਾ ਹੈ ਨਾ, ਉਦੋਂ ਤੁਸੀਂ ਗੱਲ ਕਰੋ। ਅਗਰ ਤੁਹਾਨੂੰ ਲੱਗਦਾ ਕਿਸੇ ਦੀ ਫੇਸ ਦੀ ਪ੍ਰੋਬਲਮ ਹੈ, ਉਹਨੂੰ ਕਹੋ ਤੁਹਾਡੀ ਫੇਸ ਦੀ ਪ੍ਰੋਬਲਮ ਸੋਲਵ ਹੋ ਜਾਏਗੀ, ਤੁਸੀਂ ਮੇਰਾ ਨੰਬਰ ਲਓ। ਸੱਚੀ ਦੱਸਾਂ, ਮੈਂ ਇੱਕ ਵਾਰੀ ਵੀ ਉੱਥੇ ਸਟੇਟਸ ਨਹੀਂ ਲਗਾਇਆ, ਮੈਂ ਸਿਰਫ ਉੱਥੇ ਦੀ ਹੋ ਕੇ ਰਹਿ ਗਈ। ਮੈਂ ਉੱਥੇ ਕੀ ਕੀਤਾ, ਉੱਥੇ ਮੈਨੂੰ ਪਤਾ ਸੀ ਸਟੇਟਸ ਨਹੀਂ ਲਗਾ ਸਕਦੀ ਮੈਂ, ਨੈਟਵਰਕ ਚੈਲੇਂਜ ਸੀ। ਉੱਥੇ ਮੈਂ ਕੀ ਕੀਤਾ, ਕੰਟੈਕਟ ਲਏ, ਬਹੁਤ ਜ਼ਿਆਦਾ ਕੰਟੈਕਟ ਲਏ, ਹੈ ਨਾ। ਤੇ ਉੱਥੇ ਆਪਾਂ ਕਿਸ ਲਾਈਨ 'ਚ ਆ ਗਏ, ਡਾਕਟਰੀ ਲਾਈਨ 'ਚ। ਉੱਥੇ ਮੈਨੂੰ ਉਸੇ ਟਾਈਮ ਵੀ ਪੁੱਛਣ ਲੱਗ ਗਏ, ਬਟ ਆਪਾਂ ਕਿਹੜੀ ਜਗ੍ਹਾ ਤੇ ਗਏ ਸੀ, ਉੱਥੇ ਆਪਾਂ ਗੱਲ ਨਹੀਂ ਕਰ ਸਕਦੇ ਸੀ। ਇਹ ਕੰਟੈਕਟਿੰਗ ਦੀ ਪਾਵਰ ਹੈ, ਇਹਨੂੰ ਤੁਸੀਂ ਸਟਰੋਂਗ ਰੱਖੋ। ਸਟ੍ਰੈਂਜਰ ਤੇ ਜ਼ਿਆਦਾ ਵਰਕ ਕਰੋ, ਬੱਸ ਤੇ, ਟ੍ਰੇਨ ਤੇ, ਆਟੋ ਵਿੱਚ, ਹੈ ਨਾ। ਇੱਥੇ ਆਪਣੀ ਕੰਟੈਕਟਿੰਗ ਨੂੰ ਸੋਲਿਡ ਕਰੋ। ਸਪੈਸ਼ਲ ਤੁਸੀਂ ਬਿਊਟੀ ਪਾਰਲਰ ਚੇਂਜ ਕਰੋ, ਉੱਥੋਂ ਤੁਸੀਂ ਕੰਟੈਕਟ ਲਓ। ਬੁਟੀਕ ਚੇਂਜ ਕਰੋ, ਹੈ ਨਾ, ਜਿੱਥੇ ਤੁਹਾਨੂੰ ਸਹੀ ਲੱਗਦਾ ਉੱਥੋਂ ਤੁਸੀਂ ਕੰਟੈਕਟ ਲਓ। ਇਹਦੇ ਵਿੱਚ ਸਾਡੀ, ਮੇਰੀ ਟੀਮ ਦੇ ਵਿੱਚ ਕਾਫੀ ਨੇ, ਉਹ ਮੈਂ ਫਿਰ ਦੱਸੂਗੀ। ਇਹ ਕੰਟੈਕਟਿੰਗ ਦੀ ਹੋ ਗਈ, ਰਿਟੇਲਿੰਗ ਦੀ ਮੈਂ ਤੁਹਾਨੂੰ ਦੱਸਾਂ। ਰਿਟੇਲਿੰਗ ਦਾ ਮੈਂ ਨੈਕਸਟ ਤੁਹਾਨੂੰ ਦੱਸਣਾ ਚਾਹੂੰਗੀ। ਰਿਟੇਲਿੰਗ ਦੇ ਪ੍ਰੋਡਕਟ ਆਪਣੇ ਸਭ ਤੋਂ ਬੈਸਟ ਨੇ। ਹੁਣ ਮੈਂ ਕਿਸੇ ਨੂੰ, ਉਹਨਾਂ ਨੇ 1% ਵੇਟ ਨਹੀਂ ਕੀਤਾ, ਮੈਂ ਸਵੇਰੇ 8:30 ਉਤਰੀ ਹਾਂ, ਉਹਨਾਂ ਦੀ ਮੇਰੇ ਕੋਲ ਇੰਨੀ ਕੋਲ ਆਈ ਕਿ ਤੁਸੀਂ ਦੇ ਕੇ ਜਾਓ ਕਿ ਤੁਸੀਂ ਕਿਵੇਂ ਇੰਨਾ ਜ਼ਿਆਦਾ ਮਤਲਬ ਭੱਜੇ ਫਿਰਦੇ ਸੀ ਉੱਥੇ, ਹੈ ਨਾ, ਵੀ ਤੁਸੀਂ ਕਿਉਂ ਨਹੀਂ ਰੁਕੇ, ਤੁਸੀਂ ਕਿਉਂ ਨਹੀਂ ਰੁਕੇ, ਤੁਸੀਂ ਕੀ ਖਾਂਦੇ ਹੋ, ਤੁਸੀਂ ਕੀ ਕਰਦੇ ਹੋ। ਤੁਸੀਂ ਯਕੀਨ ਮੰਨੋ, ਅੱਜ ਉਹ ਥੋੜਾ ਜਿਹਾ ਬਿਜ਼ੀ ਸੀਗੇ, ਉਹਨਾਂ ਦੇ ਘਰ ਗੈਸਟ ਆਏ ਨੇ। ਮੈਂ ਤੁਹਾਨੂੰ ਉਹਨਾਂ ਦੇ ਮੂੰਹ ਨਾਲ ਹੀ ਸੁਣਾਉਂਗੀ ਉਹਨਾਂ ਨੇ ਕੀ ਕਿਹਾ। ਸਿਰਫ ਮੇਨ ਇੱਕ ਪੁਆਇੰਟ, ਇੱਕ ਲਾਈਨ ਮੈਂ ਤੁਹਾਨੂੰ ਉਹਨਾਂ ਤੇ ਸੁਣਾਉਂਗੀ ਉਹਨਾਂ ਨੇ ਕੀ ਕਿਹਾ ਕਿ ਤੁਸੀਂ ਕੀ ਖਾਂਦੇ ਹੋ, ਤੁਹਾਡੇ ਅੰਦਰ ਇਹੋ ਜਿਹੀ ਕੀ ਐਨਰਜੀ ਹੈ, ਤੁਸੀਂ ਇੰਨਾ ਆਪਣੇ ਮਾਇੰਡ ਨੂੰ ਪੋਜ਼ਿਟਿਵ ਕਿਵੇਂ ਰੱਖ ਲੈਂਦੇ ਹੋ, ਤੁਸੀਂ ਆਪਣੇ ਘਰ ਪਰਿਵਾਰ ਦੇ ਵਿੱਚ ਕਿਵੇਂ ਰਹਿ ਜਾਂਦੇ ਹੋ। ਕਿਉਂਕਿ ਕਈਆਂ ਨੂੰ ਪਤਾ ਹੁੰਦਾ ਕਿ ਆਪਣੇ ਪਰਿਵਾਰ 'ਚ ਇੱਦਾਂ ਦੀਆਂ ਹੁੰਦੀਆਂ, ਤਾਂ ਰਿਟੇਲਿੰਗ ਪਾਵਰ ਨੂੰ ਵਧਾਓ। ਉਹਨਾਂ ਨੂੰ ਕਹੋ ਤੁਸੀਂ ਫੇਸ ਵਾਸ਼ ਯੂਜ਼ ਕਰਦੇ ਹੋ, ਸਾਡਾ ਯੂਜ਼ ਕਰੋ। ਮੇਰੇ ਸਾਹਮਣੇ ਉਹਨਾਂ ਨੇ ਜੋਵਿਸ ਦਾ ਫੇਸ ਵਾਸ਼ ਸੀ, ਪਤਾ ਨਹੀਂ ਲੈ ਕੇ ਦਾ ਸੀ, ਮੈਨੂੰ ਨਹੀਂ ਪਤਾ। ਉਹਨਾਂ ਨੇ 2 ਫੇਸ ਵਾਸ਼ ਓਪਨ ਕੀਤੇ, 116 ਤੇ 155 ਸਮਥਿੰਗ ਪ੍ਰਿੰਟ ਸੀਗਾ। ਤੁਸੀਂ ਇਹ ਲਾ ਲਓ, 5 ਦਿਨ ਅਸੀਂ ਮੇਨ ਰਹੇ ਹਾਂ। ਕੋਲ ਆ ਗਈ ਸੀ ਵਿੱਚ, ਤੇ ਇੱਕ ਇੱਕ ਦਿਨ ਸਾਡਾ ਟ੍ਰੇਨ ਦਾ, ਉਹਨੇ 5 ਦਿਨਾਂ ਦੇ ਵਿੱਚ ਉਹ ਫੇਸ ਵਾਸ਼ 2 ਲਗਾ ਲਏ ਹੋਣੇ। ਮੈਂ ਉਹਨਾਂ ਨੂੰ ਦੱਸਿਆ, ਤੁਸੀਂ 100-150 ਰੁਪਏ ਦਾ ਫੇਸ ਵਾਸ਼ ਲਿਆ, ਤੁਸੀਂ 5 ਦਿਨ ਵੀ ਨਹੀਂ ਚਲਾਇਆ। 330 ਰੁਪਏ ਦਾ ਫੇਸ ਵਾਸ਼ ਹੈ, ਤੁਸੀਂ ਉਹਨੂੰ 3-4 ਮਹੀਨੇ ਚਲਾ ਸਕਦੇ ਹੋ। ਤੇ ਉਹਨਾਂ ਨੇ, ਮੈਂ ਉਹਨਾਂ ਨੂੰ ਆਪਦੇ ਪ੍ਰੋਡਕਟ ਯੂਜ਼ ਕਰਵਾਏ ਫੇਸ ਵਾਸ਼, ਹੈ ਨਾ। ਡਿਸਟਰਬੈਂਸ ਹੋ ਰਹੀ ਹੈ, ਕਲਿਨਜ਼ਰ ਆਰਟਿਸਟੀ ਦਾ ਫੇਸ ਵਾਸ਼ ਹੋ ਗਿਆ, ਬੋਡੀ ਵਾਸ਼ ਹੋ ਗਿਆ, ਹੈ ਨਾ, ਮਤਲਬ ਸੋਪ ਵੀ ਅਲੱਗ ਤੋਂ ਲੈ ਕੇ ਗਏ, ਹੈ ਨਾ।
ਸੋਰੀ ਸੋਰੀ ਦੀਦੀ ਕਾਲ ਆ ਗਈ ਸੀ ਸੋਰੀ ਮੈਂ ਬਸ 2 ਮਿੰਟ ਕਵਰ ਕਰੂੰਗੀ ਮਤਲਬ ਉੱਥੇ ਆਪਾਂ ਨੂੰ ਇਹ ਪ੍ਰੋਡਕਟ ਦਿਖਾਉਣੇ ਚਾਹੀਦੇ ਨੇ ਜਿੱਥੇ ਆਪਾਂ ਨੂੰ ਲੱਗਦਾ ਹੈ ਕਿ ਆਪਾਂ ਬਹੁਤ ਜ਼ਿਆਦਾ ਮਤਲਬ ਜ਼ਿਆਦਾ ਜਗ੍ਹਾ ਦੇ ਵਿੱਚ ਜਾ ਰਹੇ ਹਾਂ ਹਨਾ ਮਤਲਬ ਪੰਜਾਬੀ ਵਿੱਚ ਕਹਿੰਦੇ ਇਕੱਠ ਵਿੱਚ ਜਾ ਰਹੇ ਜਿੱਥੇ ਬਹੁਤ ਜ਼ਿਆਦਾ ਲੋਕ ਆਉਣ ਵਾਲੇ ਨੇ ਉੱਥੇ ਤੁਸੀਂ ਕੰਟੈਕਟ ਲਓ ਉੱਥੇ ਪ੍ਰੋਡਕਟ ਦੇਣ ਦੀ ਕੋਸ਼ਿਸ਼ ਨਾ ਕਰੋ ਕਿਤੇ ਵੀ ਆਪਣੇ ਪ੍ਰੋਡਕਟ ਆਪਾਂ ਨਹੀਂ ਦੇਣੇ ਹੁਣ ਆਪਾਂ ਨੂੰ ਇਹ ਲੱਗੇਗਾ ਕਿ ਸੇਲਸਮੈਨ ਹੈਗੇ ਆਪਾਂ ਹੈਨਾ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਆਪਦੀ ਵਾਲੀ ਪੇਸਟ ਦੇ ਦਿਓ ਮੈਂ ਉੱਥੇ ਨਿਊ ਓਪਨ ਕੀਤੀ ਮੈਂ ਉੱਥੇ ਰੱਖਤੀ ਉਹਨਾਂ ਨੇ ਕਿਹਾ ਮੈਨੂੰ ਆਈ ਪੇਸਟ ਦੇ ਦਿਓ ਮੈਂ ਕਿਹਾ ਨਹੀਂ ਮੈਂ ਤੁਹਾਨੂੰ ਮਿਲੂੰਗੀ ਤੁਸੀਂ ਯਕੀਨ ਮੰਨੋ ਇੱਕ PNB ਬੈਂਕ ਦੀ ਡਿਪਟੀ ਮੈਨੇਜਰ ਠੀਕ ਹੈ ਮੈਂ ਤੁਹਾਨੂੰ ਸ਼ਾਰਟਕਟ ਦੱਸੀ ਜਾਂਦੀ ਹਾਂ ਇੱਕ ਗੌਰਮੈਂਟ ਟੀਚਰ ਠੀਕ ਹੈ ਇੱਕ ਬਹੁਤ ਵੱਡੇ ਸ਼ੋਪਕੀਪਰ ਆਪਣੇ ਰਤੀਆ ਦੇ ਵਿੱਚ ਇਹੋ ਜਿਹੇ ਲੋਕ ਆਪਣੇ ਕੋਲ ਕੰਟੈਕਟ 'ਚ ਆਉਂਦੇ ਨੇ ਉਹ ਕਿੱਥੋਂ ਆ ਰਹੇ ਨੇ ਕਿਉਂ ਆ ਰਹੇ ਨੇ ਹੈਨਾ ਆਪਣੀ ਸਕਿੱਲ ਨੂੰ ਸਟਰੋਂਗ ਕਰੋ ਕਿ ਕਿਵੇਂ ਕਰਨੀ ਹੈ ਮਤਲਬ ਮੈਂ ਸੱਚੀ ਬਚਪਨ ਤੋਂ ਹੀ ਸੋਚਿਆ ਸੀ ਕਿ ਵੱਡੇ ਲੋਕਾਂ ਦੇ ਨਾਲ ਮੇਰੀ ਜਾਣ ਪਛਾਣ ਹੋਊਗੀ ਮੈਂ 5 ਦਿਨ ਉਹਨਾਂ ਦੇ ਨਾਲ ਪੂਰਾ ਇੰਜੋਏ ਕੀਤਾ ਫੁੱਲ ਸਿਰਫ ਇਹਦੇ ਕਰਕੇ ਕਿ ਉਹ ਮੇਰੇ ਬਿਜ਼ਨਸ ਦੇ ਵਿੱਚ ਆਣਗੇ ਮੇਰੇ ਕਸਟਮਰ ਬਣਨਗੇ ਤਾਂ ਤਿੰਨੋਂ ਦੇ ਤਿੰਨੋਂ ਮੇਰੀ ਮੀਟਿੰਗ ਦੇ ਵਿੱਚ ਹੋਣਗੇ ਮੇਰੇ ਬਿਜ਼ਨਸ ਦੇ ਵਿੱਚ ਆਣਗੇ ਉਹਨਾਂ ਤੋਂ ਆਪਾਂ ਨੂੰ ਕੰਟੈਕਟ ਮਿਲਣਗੇ ਜ਼ਿਆਦਾ ਤੋਂ ਜ਼ਿਆਦਾ ਕੰਟੈਕਟ ਅੱਗੇ ਤੋਂ ਅੱਗੇ ਲਓ ਮੈਂ ਰੁਕ ਰੁਕ ਕੇ ਉਹਨਾਂ ਨਾਲ ਫੋਟੋ ਖਿਚਵਾਈ ਹਾਂ ਮੈਂ ਮਹਾਰਾਸ਼ਟਰੀਅਨ ਨਾਲ ਗੱਲ ਕੀਤੀ ਮੈਂ ਉੜੀਸਾ ਵਾਲਿਆਂ ਨਾਲ ਗੱਲ ਕੀਤੀ ਉਹਨਾਂ ਦੀ ਪਿਕ ਮੈਂ ਕਲਿੱਕ ਕੀਤੀ ਕਿਉਂ ਕੰਟੈਕਟ ਸ਼ੇਅਰ ਕੀਤਾ ਇੱਕ ਨੇ ਮੈਨੂੰ ਕਿਹਾ ਕਿ ਆ ਮੇਰੀ ਫਰੈਂਡ ਕੀ ਤਰ੍ਹਾਂ ਲੱਗਤੇ ਹੋ ਪਰ ਉਹ ਮੇਰੀ ਫਰੈਂਡ ਰਾਜਸਥਾਨ ਮੇ ਰਹਤੀ ਹੈ ਤੇ ਮੈਂ ਕਿਹਾ ਕੋਈ ਗੱਲ ਨੀ ਤੁਸੀਂ ਉਹ ਕਹਿੰਦੇ ਤੁਸੀਂ ਆਪਣੀ ਕੱਲੀ ਦੀ ਫੋਟੋ ਦੇ ਦਿਓ ਮੈਂ ਕਿਹਾ ਨਹੀਂ ਮੈਂ ਤੁਹਾਡੇ ਨਾਲ ਫੋਟੋ ਖਿੱਚਦੀ ਹਾਂ ਫਿਰ ਮੈਂ ਤੁਹਾਨੂੰ ਸ਼ੇਅਰ ਕਰਦੀ ਹਾਂ ਤੁਸੀਂ ਸੋਚੋ ਮਤਲਬ ਕਿੱਦਾਂ ਆਪਾਂ ਨੇ ਸਕਿੱਲ ਪਾਵਰ ਹੋਣੀ ਚਾਹੀਦੀ ਮੈਂ ਸੋਚਿਆ ਮੈਂ ਚਲੀ ਗਈ ਵੀ 3 ਤਰੀਕ ਨੂੰ ਮੈਂ ਆਉਣਾ 9 ਤਰੀਕ ਨੂੰ ਪਿੱਛੇ ਬਿਜ਼ਨਸ ਕਿਵੇਂ ਕਰੂੰ ਤੁਸੀਂ ਸੋਚੋ ਮੇਰਾ ਬਿਜ਼ਨਸ ਉੜੀਸਾ ਮਹਾਰਾਸ਼ਟਰ ਰਾਜਸਥਾਨ ਸਪੈਸ਼ਲ ਰੋਕ ਰੋਕ ਕੇ ਫੋਟੋ ਕਲਿੱਕ ਕੀਤੀਆਂ ਤੇ ਲੋਕ ਕਹਿਣ ਤੁਹਾਡੇ 'ਚ ਐਨਰਜੀ ਕਿੱਥੋਂ ਹੈ ਮੈਂ ਕਿਹਾ ਸਪਲੀਮੈਂਟ ਤੋਂ ਆਪਾਂ ਐਮਵੇ ਕਿਹਾ ਹੀ ਨਹੀਂ ਫਿਰ ਉੱਥੋਂ ਪੋਜ਼ਿਟਿਵ ਰਿਸਪੋਂਸ ਆਏ ਕਿੰਨੀ ਖੁਸ਼ੀ ਦੀ ਗੱਲ ਹੈ ਇੱਕ ਪਰਸਨ ਕਹਿੰਦਾ ਹਾਂਜੀ ਬਹੁਤ ਵਧੀਆ ਪ੍ਰੋਡਕਟ ਨੇ ਜੀ ਬਸ ਥੋੜੇ ਕੋਸਟਲੀ ਨੇ ਮੈਂ ਕਿਹਾ ਤੁਸੀਂ ਸ਼ੋਰੂਮ 'ਚੋਂ ਕੱਪੜਾ ਲੈਣਾ ਪਸੰਦ ਕਰਦੇ ਹੋ ਕਿ ਸੇਲ ਤੋਂ ਕਹਿੰਦੇ ਜੀ ਸ਼ੋਰੂਮ ਤੋਂ ਫਿਰ ਮੈਂ ਕਿਹਾ ਸ਼ੋਰੂਮ ਤੋਂ ਲੈਣਾ ਤਾਂ ਕੁਆਲਿਟੀ ਵਾਈਜ਼ ਪ੍ਰੋਡਕਟ ਯੂਜ਼ ਕਰੋ ਕੁਆਲਿਟੀ ਲਓ ਹੁਣ ਤੁਸੀਂ ਮੇਰੇ ਫੇਸ ਨੂੰ ਦੇਖ ਦੇਖ ਕੇ ਲੋਕੀ ਹੈਰਾਨ ਮਤਲਬ ਮੈਂ ਇਹ ਥੋੜੀ ਰਿਕਾਰਡਿੰਗ ਹੋ ਰਹੀ ਹੈ ਤੇ ਤਾਂ ਥੋੜਾ ਸ਼ਾਰਟਕਟ 'ਚ ਕਹਿ ਰਹੀ ਹਾਂ ਕਿਉਂਕਿ ਇਹ ਦੇਖੋ ਯੂਟਿਊਬ ਤੇ ਜਾਏਗੀ ਕਿਉਂ ਕਿਉਂਕਿ ਆਪਾਂ ਨੂੰ ਸਕਿੱਲ ਪਾਵਰ ਹੋਣੀ ਚਾਹੀਦੀ ਗੱਲ ਕਰਨ ਦੀ ਕਿ ਆਪਾਂ ਕਿੱਦਾਂ ਗੱਲ ਕਰਨੀ ਹੈ ਜ਼ਿਆਦਾ ਤੋਂ ਜ਼ਿਆਦਾ ਬਟੋਰੋ ਜ਼ਿਆਦਾ ਤੋਂ ਜ਼ਿਆਦਾ ਲਓ ਹਰ ਇੱਕ ਤੋਂ ਆਪਾਂ ਨੂੰ ਕੁਛ ਨਾ ਕੁਛ ਸਿੱਖਣ ਤੋਂ ਮਿਲਦਾ ਹੈ ਆਪਣੀ ਟੀਮ ਦੇ ਵਿੱਚ ਕਿੰਨੇ ਲੋਕ ਨੇ ਅੰਜੂ ਦੀਦੀ ਨੇ ਹਿਸਾਰ ਤੋਂ ਸੁਨੈਣਾ ਦੀਦੀ ਨੇ ਹਨਾ ਨੀਰਜ ਦੀਦੀ ਨੇ ਦਲਜੀਤ ਦੀਦੀ ਤੋਂ ਆਪਾਂ ਇੰਨੀ ਪਾਵਰ ਲੈਂਦੇ ਹਾਂ ਇੰਨੀ ਐਨਰਜੀ ਲੈਂਦੇ ਹਾਂ ਸਿਰਫ ਆਪਣੇ ਮਨ ਨੂੰ ਪੋਜ਼ਿਟਿਵ ਰੱਖੋ ਆਪਣੇ ਮਨ ਨੂੰ ਇੱਕ ਜਗ੍ਹਾ ਲਗਾਓ ਕੋਈ ਤੁਹਾਨੂੰ ਕਹਿੰਦਾ ਇਹ ਕਰੋ ਉਹ ਕਰੋ ਕੁਛ ਨਹੀਂ ਕਰਨਾ ਸਾਰਾ ਕੰਮ ਇੱਦਾਂ ਹੀ ਚੱਲਦਾ ਰਹੂਗਾ ਤੁਸੀਂ ਇਹ ਲਗਾ ਲਓ ਮੈਂ ਆ ਕੇ ਰੈਸਟ ਨਹੀਂ ਕੀਤਾ ਮੈਂ ਆਪਦੇ ਕੰਮ ਨਿਬੇੜੇ ਕਰਦੇ ਕਿਉਂ ਇਹ ਚੀਜ਼ ਕਿੱਥੋਂ ਸਿੱਖਦੇ ਆਪਣੇ ਅਪਲਾਈਨ ਤੋਂ ਠੀਕ ਹੈ ਕੰਟੈਕਟ ਤੇ ਰਿਟੇਲਿੰਗ ਬਹੁਤ ਅੱਛੀ ਇਹਦੇ ਨਾਲ ਮੈਨੂੰ ਲੱਗਦਾ ਹੋ ਜਾਏਗੀ ਇਸ ਤੋਂ ਜ਼ਿਆਦਾ ਮੈਨੂੰ ਦੱਸਣ ਦੀ ਲੋੜ ਨਹੀਂ ਥੈਂਕ ਯੂ ਵੈਰੀ ਮਚ ਦਲਜੀਤ ਦੀਦੀ ਤੁਸੀਂ ਮੌਕਾ ਦਿੱਤਾ